बिस्मिल्लाह रहमान रहीम, अस्सलाम वालेकुम। सारे मेहरबान भाई अल्लाह पाक खुश रखे, आबाद रखे। चैनल सब्सक्राइब नहीं किया मेरा, अली ब्लॉग से कर लियो ताकि हर वीडियो बर वक्त मिल सके। अच्छा जी, मैं ना जरा ना बहुत सुबह दी परेशान सी, अली भी बहुत ज़्यादा परेशान सी, बल्कि असी पूरे सारे घर ही बहुत ज़्यादा परेशान सके। सारी परेशानी की वजह अपने भैन भाइयों ने दस दें, क्योंकि तुम्हें सारी फैमिली है। साड़ी राती 2:30 बजे की बिजली गई है ना, तकरीबन अली की टाइम हो 6 बजे, हूँ 6 बजे असी रात दी नेरे दे विच बैठे हैं। कोई साड़ी वीडियो नहीं अपलोड हुई, कोई असी काम नहीं किया जी, सारा दिन अच्छ असी कोई काम नहीं किया, सिर्फ असी रोटी भी इको वारी खाधी है सारे जीवों ने, तो कोई असी काम नहीं किया। अली हुण गए सी मोबाइल मेरा लैके, अपना अपने दोनों मोबाइल लैके शापर से चार्ज पा के, लैंप तो नहीं लै गए क्योंकि अम्मा जी उन्होंने वो छोटा डड्डू जहा हो ना, फिर वो तिना लत्त आने लग जाता वा, तो साढ़े लाइट नहीं सी है क्योंकि इतों नहीं खंभे के कोलो हले की सड़िया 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 से जैम्पर जैम्पर सड़िया से जी, जिहड़ा मैं एक बार अपनी वीडियो दे विच आंदिया होया दिखाया सी, वो जिहड़ा कदी बलदा सी कदी बुझदा सी। मैं कहा सी इह कम हुणे राते नहीं गया, लेकिन वो तरेल की वजह चो राती 2:30 बजे सड़िया, तो हुण भाई ठीक करना है। इत्थे गां साडे तो अगे जिहड़ा गां वो भी उत्थे भी लाइट खराब सी, उत्थों ठीक किया, हुण भीर ठीक करके गए। इन्नी धुंद आ, इन्नी ठंड आ, ते मैं अली उधर चार्ज करन गए सी, अंदर ही ना नेरा कोप सीगा, ते जिहड़ा ना नमाज़ा भी अज बाहर ही पढ़िया ठंड के, क्योंकि अंदर जो नेड़ा सीगा, तो फिर मैं क्या थोड़ा मोबाइल चार्ज कर लिया, थोड़ा हड़ीक हड़ीक के सुबह की कोई वीडियो नहीं शुरू की, कोई नहीं बनाई, कोई नहीं अपलोड की। तो फिर सानू पता से भी इतों मसला बनिया होया वा, बई साइज ने दसिया सीगा, कॉल करके भी उन्हें पूछ लिया सीगा। तो फिर मैं सारे फ्रिजां दे सोच सारे मतलब चार्जर वगैरह बाहर निकाले से, जो झटका लगता ना तो कोई कोई चीज़ सड़ जाती है। तो फिर मैं सारे हम सोच लगा के फ्रिजा भी चलाइया वा, फिल्टर वाईफाई सारा कुछ चलाया वा, अपनी ड्रेसिंग की लाइट भी चलाई है, तो बगैर तो शीशे दिखते कुछ नहीं। बेशक अंदर साढ़े तकरीबन 4, 5, 6, 7, 8 10 लाइटा साढ़े कमरे के, लेकिन फिर भी कुछ नहीं दिखता। वाशरूम वाली 3 लाइटा कड़ के फिर साढ़े कमरे 10 लाइटा वा, फिर भी कुछ नहीं नज़र आता है, तो नेरा नेरा मैं लगता रहा वा। तो जी ड्रेसिंग की लाइट है ना, यदि क्या बात है, तो हूँ जरा ना लाइट ना हो कुछ नज़र नहीं आता, नैट ना हो तो कुछ नज़र नहीं आता। अजक जी जिंदगी है ना, मोबाइल द नैट ना, मोबाइल द नैट चलाओ कुछ नज़र नहीं आता। नहीं क्योंकि अम्मी जी ने मैं दूसरे फोन पर 1 मिनट कॉल की, मैनू दसिया कि मैं बस कहती है नीलम कहती है ट्रांसफार्म सड़ गया। मैं क्या आए अब्बा, ये जड़ा ना 3-4 दिन थोड़े तो थोड़ा जल्दी करते करते भी 4 तो 5 दिन ट्रांसफार्म से लग जाने हैं। मोबाइल तो चार्ज चलो अम्मा जी हूँ आ लो और साइड तो बिजली आती है, चलो उत्थे चार्ज कर लेंगे, वाईफाई का की करेंगे, पैकेज लाए भी तो असं इतने गिज गई आती ने राती अंदर ही नैट चलाना, असं पैकेज लगा लिए तो अंदर ही साढ़े जरा ना ना कॉल तो गल भी नहीं होंगी, ना वीडियो अपलोड होंगी, छत पर ही होंगी, वो भी मैं कहती 3-3, 4-4 घंटिया इस करके वाईफाई लगवाया सगा भी सू वेल देर बारे आही उदो असी घोड़ा घुट किया। फिर भाई साहब ने मैं कह ली एक बार दोबारा वीर को कॉल करो, उन्होंने कहा नहीं वीर ने हमने आ जाना ट्रांसफार्म नहीं सड़िया, इतों डील इतनी हुई है। मैं कह ला तेरा शुक्र है, वो किसी ने गलत जरा ना दसिया सीगा। तो हूँ मैं लगी हाँ जी ठंड के अज ठंड, तो हीटर चलाया कमरा गर्म हो, दरवाज़ा भी खुला रहा, भाभी रुकैया आई है, भाई मुनव्वर आया वा, भाभी रुकैया थोड़ा जहा काम से, भाई असलम तो फिर पता आँदे रहते गपशप करते रहते वीर, पता भी कल दोनों जी आ असं भी कल दोनों जी हाँ। तो फिर जो दिल नहीं लगता मेरा वीर मेरे को आ जाता वा। तो एक मेरी भैन का कमेंट आया कि थोड़े बच्चे किन्ने, मेरी भैन साढ़े बच्चे किए हैं, बस दुआ करे कि अल्लाह सानू बच्चे देवे। मैं 2 देसी अंडे बनानी हाँ, उबालती हाँ, खाना अगर थोड़ी देर पहले खाधा, असल दिन मास पढ़ के खाना खाधा वा, किन्ने अंडे पे जी 4-6 अंडे पे हैं, 2 लीरे उबालती हाँ, एक अपने वास्ते उबालती हाँ। ठंड कहते 15 तरीक में धुप निकलनी है, कोई धुप नहीं निकली, तो कोई कोई कुछ नहीं होया, अगे नालों ज़्यादा ठंड सी। अज मैं अपने भैन भाइयों दसदा बहुत ज़्यादा ठंड सी, इन्नी ज़्यादा ठंड सी कि मैं बाहर नहीं निकलिया जाता, तो भाभी रुकैया होनी आए ना फोन की बैटरी सी, ना मैं वीडियो बना सकी ना कुछ, भाई असलम आया तो भी नहीं बना सकी कुछ, असी खास गल्लां भी कर रहे सी तां भी निकली पिछे कर सकी। तो बर्तन भी मैं हूँ धोते, अगे एक बार धोते सी तो उदो थोड़ा जहा पानी सीगा, नहीं लह नहीं सी वजू कर लिया सीगा, उस तो बाद मैं वाल खोल के आई हाँ, उदो बर्तन धोते तो, फिर थोड़ा फिल्टर वाले पानी ने धोते तो, उस तो बाद फिर डरमी चा भी हूँ मुक्या सीगा, वजू वगैरह से सारा जरा नलके भी करते रहे, निघा पानी कड़ के कितने कोला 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 कितने अंडे उबाल
ਮੈਂ ਇੱਥੇ ਨਾ ਇੱਥੇ ਸਾਰੇ ਬਰਤਨ ਜੋੜੇ ਹੋਏ ਆ ਇੱਥੇ ਵੀ ਪਾ ਦੇਣੇ ਅਤੇ ਹੁਣ ਮੋਟਰ ਪਾਣੀ ਲੱਗ ਗਈ ਸੀਗੀ ਅਤੇ ਬੰਦ ਕਰਕੇ ਚਲਾਈ ਤਾਂ ਚੱਕ ਗਈ ਅਤੇ ਪਾਣੀ ਪਾਉਣਾ ਪੈਣਾ ਸੀਗਾ ਕਿੰਨੀ ਦੇਰ ਚੱਲਦੀ ਰਹੀ ਮੈਂ ਕਿਹਾ ਉਹਦਾ ਟੈਂਕੀ ਚਲੋ ਭੇਜ ਕੇ ਠੀਕ ਕਿਤੇ ਨਹੀਂ ਨਾ ਹੁੰਦੀ ਹੁਣ ਸੁਬਹਾ ਪਾ ਲਉਂਗੇ ਲਾ ਸੈਰ ਕਰੇ ਚਲੋ ਜੀ ਕੋਲਾ ਪਾਣੀ ਤਾਂ ਭਰ ਕੇ ਰੱਖਾਂ ਅਤੇ ਅੰਡੇ ਉਬਾਲ ਕੇ ਖਾਈਏ ਨਾਲ ਪਾਈਏ ਪੀਏ ਚਾਹ ਦੁੱਧ ਵੀ ਅੱਜ ਮੈਂ ਸਾਰਾ ਦਿਨ ਇੱਥੇ ਰੱਖਿਆ ਸੀ ਅਤੇ ਸੀੜੀ ਵਾਲੇ ਭਾਈ ਵੀ ਅੱਜ ਸਾਡੇ ਤਾਂ ਹੀ ਨਹੀਂ ਆਏ ਸੁਬਹਾ ਦੇ ਵੀਰਾਂ ਨੇ ਸਮਾਨ ਬੰਨ੍ਹ ਕੇ ਰੱਖਿਆ ਸੀ ਅਸੀਂ ਉਹਨਾਂ ਦੱਸ ਦਿੱਤਾ ਸੀ ਕਿ 2:30 ਦੀ ਲਾਈਟ ਗਈ ਆ ਅਤੇ ਨਹੀਂ ਆਈ ਫਿਰ ਅਸੀਂ ਪਤਾ ਕੀਤਾ ਨਾ ਕਿਹਾ ਇੱਥੋਂ ਸੜਿਆ ਸੀ ਸਾਨੂੰ ਪਤਾ ਸੀ ਅੱਜ ਸਾਰਾ ਦਿਨ ਨਹੀਂ ਆਉਣੀ ਅਸੀਂ ਵੀਰਾਂ ਨੇ ਕਿਹਾ ਸੀ ਸਾਰਾ ਕੰਮ ਤੁਹਾਡਾ ਬਿਜਲੀ ਦਾ ਵਾ ਤੁਸੀਂ ਜਿਹੜਾ ਅੱਜ ਨਾ ਆਇਓ ਅਤੇ ਹੁਣ ਸੁਬਹਾ ਨਹੀਂ ਚੱਲਾ ਵੀਰ ਅਸੀਂ ਕਿਹਾ ਸੀ ਸਮਾਨ ਵੀ ਚੱਕ ਛੱਡ ਜਾਓ ਉਹ ਕਹਿੰਦੇ ਸੀ ਨਹੀਂ ਸਮਾਨ ਸਾਡਾ ਪੈਕ ਆ ਉਸੇ ਟਾਈਮ ਹੀ ਰਿਕਸ਼ੇ 'ਤੇ ਆਊਗਾ ਸਮਾਨ ਅਤੇ ਉਸੇ ਟਾਈਮ ਹੀ ਅਸੀਂ ਜਿਹੜਾ ਨਾਲ ਲੱਗ ਪਾਵਾਂਗੇ ਹੁਣ ਸੁਬਹਾ ਇਨਸ਼ਾਅੱਲਾ ਅੱਲਾ ਖੈਰ ਕਰੇ ਕਹਿੰਦੇ ਨਾ ਜਿਹੜੀ ਚੀਜ਼ ਦਾ ਅਮਰ ਹੋਵੇ ਜਿਹੜੇ ਦਿਨ ਹੋਵੇ ਜਿਸ ਟਾਈਮ ਹੋਵੇ ਉਸ ਟਾਈਮ ਲੱਗਣਾ ਵਾ ਨਹੀਂ ਤਾਂ 2 ਦਿਨ ਵੀਰਾਂ ਨੂੰ ਸਮਾਨ ਲੇਟ ਹੋ ਗਿਆ 1 ਦਿਨ ਸਾਡੀ ਬਿਜਲੀ ਨੇ ਕੱਟਾ ਖੋਲ ਦਿੱਤਾ ਅਤੇ ਇਸ ਕਰਕੇ ਹੁਣ ਸੁਬਹਾ ਅੱਲਾ ਖੈਰ ਕਰੇ ਅਮਰ ਦੀ ਗੱਲ ਹੋਈ ਤਾਂ ਸੁਬਹਾ ਇਨਸ਼ਾਅੱਲਾ ਸੀੜੀ ਦੀ ਗ੍ਰਿਲ ਲੱਗਣਾ ਸ਼ੁਰੂ ਹੋ ਜਾਏਗੀ ਅਤੇ ਲਾਈਟ ਹੁੰਦੀ ਤਾਂ ਵੀਰਾਂ ਨੇ ਆ ਜਾਣਾ ਸੀ ਅਗਰ ਲਾਈਟ 12-1 ਵਜੇ ਵੀ ਆ ਜਾਂਦੀ ਫਿਰ ਵੀ ਵੀਰਾਂ ਨੇ ਆ ਜਾਣਾ ਸੀ 2 ਵਜੇ ਵੀ ਉਹਨਾਂ ਨੇ ਕਾਲ ਕਰਕੇ ਪੁੱਛਿਆ ਵਾ ਕਿ ਹਾਂਜੀ ਲਾਈਟ ਆ ਗਈ ਆ ਅਸੀਂ ਕਿਹਾ ਨਹੀਂ ਵੀਰੋ ਲਾਈਟ ਭਰਾਵਾ ਕੋਈ ਨਹੀਂ ਆਈ ਹੈਗੀ ਆਈ ਹੁੰਦੀ ਤਾਂ ਅਸੀਂ ਤੁਹਾਡੇ ਨਾਲ ਵੀ ਕਾਲੇ ਹਾਂ ਕਿਉਂਕਿ ਅਸੀਂ ਸੀਟ ਕਿਚਨ ਦੀ ਵਿੱਚ ਬਰਤਨ ਜਿਹੜੇ ਮਤਲਬ ਸੈਟਿੰਗ ਮੈਟਿੰਗ ਕਰਨੀ ਆ ਅਸੀਂ ਉਹ ਵੀ ਕਰਨੀ ਆ ਅਸੀਂ ਸਾਰੇ ਕੰਮ ਜਿਹੜੇ ਸਾਡੇ ਕਰਨ ਵਾਲੇ ਆ ਅਤੇ ਉਹ ਅਸੀਂ ਸਾਰੇ ਕੰਮ ਇਸ 'ਤੇ 1 ਵਾਰੀ ਕਰਾਂਗੇ ਜਿਹੜਾ ਸਾਨੂੰ ਹੁਣ ਪਤਾ ਨਹੀਂ ਹੈ ਗਰੇਲਾ ਕਿੰਨਾ ਕੁ ਖਲਾਰਾ ਪੈਣਾ ਵਾ ਕੀ ਹਿਸਾਬ ਕਿਤਾਬ ਆ 1 ਵਾਰੀ ਫਿਰ ਰੱਖਾਂਗੇ ਅਤੇ 1 ਵਾਰੀ ਜਿਹੜਾ ਨਾ ਖਲਾਰਾ ਕੁੰਝ ਕੇ ਫਿਰ ਕਿਚਨ ਦੇ ਵਿੱਚ ਜਿਹੜੇ ਬਰਤਨ ਲਗਾਉਣੇ ਆ ਜੋ ਜੋ ਵੀ ਮਤਲਬ ਕਰਨਾ ਵਾ ਸ਼ਹਿਰੋਂ ਲੈ ਕੇ ਆਉਣਾ ਵਾ ਨਾਲੇ ਕੋਈ ਧੁੱਪਾਂ ਨਿਕਲ ਆਉਣ ਅਤੇ ਧੁੱਪ ਤਾਂ ਨਿਕਲ ਨਹੀਂ ਡਈ ਅੰਡੇ ਉੱਬਲਣੇ ਰੱਖ ਦਿੱਤੇ ਹੁਣ ਮੈਂ ਦੂਸਰੀ ਸਾਈਡ 'ਤੇ ਚਾਹ ਵੀ ਪਕਾਉਣੀ ਰੱਖਾਂ ਦੂਸਰੀ ਸਾਈਡ 'ਤੇ ਚਾਹ ਪਕਣੀ ਰੱਖ ਦਿੱਤੀ ਅੰਡੇ ਉੱਬਲ ਗਏ ਆ ਇਹਨਾਂ ਮੈਂ ਨਾ ਹੁਣ ਬੰਦ ਕਰਕੇ ਚੁੱਲ੍ਹਾ 'ਤੇ ਛਿੱਲ ਲਵਾਂ ਹੁਣ ਇਹ ਤਾਂ ਮੈਂ ਰੱਖੇ ਆ ਹਾਂ ਉਹ ਬਲੇ ਨਹੀਂ ਤੁਸੀਂ ਖਾਂਦੇ ਆਲੇ ਕੋਦਾ ਵਿੱਚੋਂ ਨਰਮ ਆ ਵੇਖੋ ਤਾਂ ਉਹ ਫਿਰ ਤੁਸੀਂ ਕਹਿੰਦੇ ਮੇਰੇ ਕੱਪੜਿਆਂ ਦੇ ਚੁੰਦੇ ਇਹ ਅਲੀ ਮੇਰਾ ਨਾ ਹੋ ਮੈਂ ਖਾਣੇ 1 ਮਿੰਟ ਸਮਝ ਨਹੀਂ ਚੈੱਕ ਕਰਨਾ ਮੈਂ ਖਾਣੇ ਇੱਕ ਪੂਰਾ ਅੰਡਾ ਮੈਂ ਆਪਣਾ ਲੈਣਾ ਨਹੀਂ ਸਾਹ ਮੇਰੇ ਦਾ ਇਹ ਕੀ ਤੇਰਾ ਦਿਮਾਗ ਟਿਕਾਣੇ ਆ ਗਏ ਮੇਰਾ ਹਿਸਾਬ ਬੜਾ ਤੇਰੇ ਹੁਣ ਬੜਾ ਸੋਹਣਾ ਲੱਗ ਗਿਆ ਉਹ ਮੈਂ ਜਿਹੜੀ ਗੱਲ ਨਹੀਂ ਸੀ ਇਹ ਰੀਲ ਬਣਾਈ ਬਦਲਾਉਣਾ ਤਾਂ ਬਦਲਾ ਲਾ ਮੈਂ ਰਹਿਣ ਦੇ ਕੱਲ ਰੀਲ ਬਸ ਇਹਨਾਂ ਦਾ ਵੱਡਾ ਸੀ ਕਾ ਕੇ ਮੈਂ ਕਿ ਤੈਨੂੰ ਹਾਂਜੀ ਉਹ ਜਿਹੜੀ ਕੱਲ ਰੋਟੀ ਇਹ ਵਾਲੀ ਨਹੀਂ ਸੀ ਤੂੰ ਆ ਕੇ ਮੈਂ ਕਿ ਰੋਟੀ ਤੂੰ ਆ ਕੇ ਰੋਟੀ ਮੋਕੀ ਮੈਂ ਕਿ ਕਿਉਂ ਅਗੇ ਜਿਵੇਂ ਕੱਪੜੇ ਵਾਸਤੇ ਪੈਸੇ ਮੁੱਕੇ ਸਨ ਇੰਸਟਾਗ੍ਰਾਮ ਦੀ 1 ਮਿਲੀਅਨ ਕ੍ਰਾਸ ਕਰ ਗਈ ਕੱਲ ਇਸ ਵੇਲੇ ਬਾਅਦ ਚੜੀ ਸੀ ਹਾਂਜੀ ਹਾਂ ਟਿਕਟੋਕ ਤੇ 1 ਮਿਲੀਅਨ ਕ੍ਰਾਸ ਕਰ ਗਈ ਮਾਸ਼ਾਅੱਲਾ ਅੱਲਾ ਪਾਕ ਤੇ ਲੱਖ ਲੱਖ ਸ਼ੁਕਰ ਅੱਲਾ ਪਾਕ ਤੇ ਲੱਖ ਲੱਖ ਸ਼ੁਕਰ ਕਰੋੜ ਵਾਰੀ ਸ਼ੁਕਰ ਜਿਹਨੇ ਅੱਲਾ ਪਾਕ ਨੇ ਰਿਜ਼ਲਟ ਦਿੱਤੀ ਨੋਵੇਂ ਪਲੇਟਫਾਰਮ ਤੇ ਇੰਸਟਾਗ੍ਰਾਮ ਤੇ 1 ਮਿਲੀਅਨ ਕ੍ਰਾਸ ਕਰੀ ਮੈਨੂੰ ਮੁਬਾਰਕ ਦਿਓ ਤੈਨੂੰ ਕਿਹੜੀ ਖੁਸ਼ੀ ਦੇਵਾਂ ਤੂੰ ਮੈਨੂੰ ਨਹੀਂ ਦੱਸੀ ਸੀ ਹਾਂ ਤੂੰ ਦੱਸੀ ਸੀ ਮੈਂ ਹੀ ਦੱਸੀ ਸੀ ਨਹੀਂ ਦੱਸੀ ਕਹਿੰਦੇ ਸੀ ਸਟੈਂਡ ਦੇ ਕੈਮਰਾ ਕਿੰਨੇ ਤਰੀਕੇ ਨਾਲ ਆਇਆ ਸੀ ਹਾਂ ਉਹ ਵੀ ਦੱਸ ਸਿਖਾਇਆ ਕਹਿੰਨੇ ਆ ਨਹੀਂ ਬਣੇ ਦੱਸ ਮਾਈਕ ਕਿੰਨੇ ਲਾਏ ਸੀ ਇਹ ਕੋਈ ਕੰਮ ਨਹੀਂ ਵਾਹ ਜੀ ਵਾਹ ਦੱਸੀ ਕਿੰਨੇ ਸਕੂਲ ਦੱਸਿਆ ਤੇ ਫਿਰ ਬਾਅਦ ਚ ਲੋਕੇਸ਼ਨ ਸੈੱਟ ਕਰਨਾ ਉਹ ਕਿ ਸੈੱਟ ਤਿਆਰ ਕਰਨਾ ਮੇਰਾ ਤੂੰ ਇੱਥੇ ਖਲੋ ਮੈਂ ਇੱਥੇ ਖਲੋਵਾਂਗਾ ਹਾਂ ਅਸਲ ਚੀਜ਼ ਇਹ ਹੁੰਦੀ ਹੈ ਅਸਲ ਚੀਜ਼ ਇਹ ਸੀ ਚੁਟਕਲਾ ਮੇਰਾ ਸੀ ਚੁਟਕਲਾ ਤੇਰਾ ਸੀ ਤੂੰ ਉੱਥੇ ਜਿਹੜਾ ਫਿਰ ਜਿਹੜਾ ਉਹਦੇ ਫਿਰ ਨਿੱਕੇ ਭਰਾ ਤੇ ਬਣਾਇਆ ਸੀ ਉਹ ਵੀ ਤੇਰਾ ਹੀ ਸੀ ਯਾਦ ਹੀ ਨਾ ਉਹ ਮੇਰਾ ਸੀ ਇਹਦੇ ਵਿੱਚ ਕੋਈ ਗੱਲ ਨਹੀਂ ਉਹ ਵੀ ਮੇਰਾ ਸੀ ਯਾਦ ਆਉਂਦਾ ਸੀ ਮੈਂ ਜਿੱਤਰ ਮਾਰਨੇ ਨੇ ਵੱਡੀ ਬਾਜੀ ਅੱਛਾ ਜੇ ਸਾਰਾ ਦਿਨ ਬਿਜਲੀ ਗਈ ਰਹੀ ਅਸੀਂ ਅੱਜ ਬਹੁਤ ਪਰੇਸ਼ਾਨ ਕਰੇ ਪਰੇਸ਼ਾਨ ਕੋਈ ਹਾਲ ਨਾ ਸੋਨ ਮਸਾਨ ਕੋਈ ਰੂਲਾ ਨਾ ਘਰ ਚ ਕੋਈ ਲੈਟ ਨਾ ਘਰ ਚ ਕੋਈ ਨੈਟ ਉਹ ਨਾ ਉਹ ਤੇ ਕੀ ਹੋਇਆ
हां भाई नहीं है बिजली वाला इतनी आके खलोता मैं दो बारी दरवाजा खोल के उन्होंने मेरे ना बुलाया ना चलाया उन्होंने फोन कर लिया सीधा भाई सईद नु भी पौड़ी चाहिए आ वो कोठी वाले क्या हमने ऐसी भी कोठी आने हैं ऊपर एक और घर भी उन्होंने भी कोठी वाले कहते हैं सानू भी कोठी वाले कहते हैं ਨਜ਼ਰ ਨਾਲ ਉਹ ਪਹਿਲਾਂ ਮਾਸ਼ਾਅੱਲਾ ਕੋਠੀ ਵਾਲੇ ਤੇ ਹੁਣ ਦੁਨੀਆ ਸਾਨੂੰ ਵੀ ਕੋਠੀ ਵਾਲੇ ਕਹਿੰਦੇ ਨੇ ਇੱਥੇ ਤੇ ਅਸੀਂ ਨਾਰਮਲ ਅਲੀ ਸਹੀ ਹੈ ਨਹੀਂ ਉਹ ਮੈਂ ਰਕਸ਼ੇ ਤੇ ਆਈ ਹਾਂ ਨਾ ਤੇ ਕਹਿੰਦੇ ਕੋਠੀ ਤੇ ਜਾਣਾ ਤੇ ਮੈਂ ਤਾਂ ਬਤਾ ਦੋ ਸਾਨੂੰ ਕੋਠੀ ਵਾਲੇ ਕਹਿੰਦੇ ਦੁਨੀਆ ਅਸੀਂ ਕੋਠੀ ਵਾਲੇ ਹਾਂ ਉਹ ਮੈਂ ਇੱਕ ਗੱਲ ਕਰ ਰਹੀ ਹਾਂ ਮਸ਼ਹੂਰ ਹੋ ਜਾਂਦਾ ਕੋ ਕਿਸੇ ਨਾਮ ਦਾ ਨਹੀਂ ਵੀ ਪਤਾ ਹੁੰਦਾ ਤਕਰੀਰ ਬੰਦ ਕਰ ਤਮਹੀਦ ਨਹੀਂ ਬਣੀ ਮਤਲਬ ਦੀ ਗੱਲ ਕਰੀ ਠੀਕ ਹੈ ਉਹ ਤੇ ਬਾਹਰ ਨਾ ਭਾਈ ਲੋ ਤਾਂ ਅਸੀਂ ਚੀਜ਼ੀ ਮੈਂ ਤਾਂ ਦੱਸਦਾ ਤੇ ਤੁਸੀਂ ਅਮਾ ਜੀ ਆਲ ਫੋਨ ਲੈ ਕੇ ਗਏ ਸੀ ਚਾਰਜਰ ਤੇ ਆਪਣੇ ਫੋਨ ਲੈ ਕੇ ਗਿਆ ਹਾਂਜੀ ਉਧਰ ਲੈ ਕੇ ਆਏ ਸੀ ਮੈਂ ਕਿਹਾ ਮੈਂ ਕਿਹਾ ਵੀ ਇਹ ਤਾਂ ਭਾਈ ਨੇ ਜਿੱਦਾਂ ਬਣਾ ਸਕਿਆ ਮਾਰਿਆ ਵੀ ਤਾਂ ਜ਼ੋਰ ਲਾਉਂਦਾ ਵਾ ਮੈਂ ਨਾ ਫਟਾਫਟ ਗਈ ਸਾਹਮਣੇ ਦਰਵਾਜ਼ੇ ਲੌਕ ਕੀਤੇ ਛੋਟ ਦੇ ਜੀਓ ਸ਼ੋਰ ਜੀ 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 ਜੀਓ ਅੰਦਰ ਨਹੀਂ ਰਹਾ ਸੀ ਜੀਓ ਜਿਹੜਾ ਅੰਦਰ ਨਹੀਂ ਰਹਾ ਸੀ ਡਰਦੀ ਮੈਨੂੰ ਨੇਰੇ ਤੋਂ ਡਰ ਲੱਗਦਾ ਸ਼ੁਰੂ ਤੋਂ ਮੈਂ ਨੇਰੇ ਤੋਂ ਉੱਤੇ ਚੜੀ ਮੈਂ ਤਾਂ ਜਦੋਂ ਚੜੀ ਸੀ ਤਾਂ ਫਿਰ ਜਦੋਂ ਤੁਸੀਂ ਮੇਰੇ ਗੱਜੀ ਦੀ ਆ ਕੇ ਉਹ ਅੰਦਰ ਦੀ ਕੇ ਕੋਈ ਨਾ ਹੁੰਦਾ ਕੁਝ ਨਹੀਂ ਸੀ ਦੇਖਦਾ ਫਿਰ ਮੈਂ ਸੀੜੀਆਂ ਪੜ ਪੜ ਕੇ ਕੀ ਛੱਡ ਗਿਆ ਉੱਤੇ ਜਾਨਵਰਾਂ ਨੂੰ ਅਸਲਾਮ ਵਾਲੇਕੁਮ ਵੀਰੇ ਤੁਹਾਨੂੰ ਕੀ ਹਾਲ ਹੈ ਠੀਕ ਠਾਕ ਸਭ ਠੀਕ ਵੀਰੇ ਸਾਡੀ ਲਾਈਟ ਆ ਗਈ ਤੇ ਸਵੇਰ ਜਿਹੜਾ ਨਾ ਉਹ ਟਾਈਮ ਨਾਲ ਤਸ਼ਰੀਫ ਦਾ ਟੋਕਰਾ ਲੈ ਆਵੇ ਵਲੌਗ ਦਾ ਐਂਡ ਕਰਦੇ ਆ ਅੱਲਾ ਹਾਫਿਜ਼ ਕਿਉਂਕਿ ਫੋਨ ਦੀ ਬੈਟਰੀ ਹਲੇ ਵੀ ਸਾਡੀ ਦੀ ਘੱਟ ਚਾਰਜ ਲਾ ਲਈ ਹੈ